किस टाइम को तरतीब पानी दे के ایک دفعہ لہم ترہ دفعہ کل شریف پڑھ کے بانیان مجلس ملک صاحبان دے جتنے مرحومین دنیا تو چلے گئے انہوں نے واسطے اس علاقے دے جملہ مرحومین واسطے اور بالخصوص خصوصاً لاوارث مومن ازادار جنہ غریباں دا فاتحہ پڑھن والا کوئی نہیں انہوں واسطے مل کے مشترکہ درود فاتحہ بسم اللہ الرحمن الرحیم کوشش کرے سو سارے پڑھ سو الحمد للہ رب العالمین الرحمن الرحیم مالک یوم الدین یاک نعبدو و یاک نستعین اہدنا الصراط المستقیم صراط الذین انعمت علیہم غیر المغضوب علیہم ولا الضالین بسم اللہ الرحمن الرحیم قل هو اللہ احد اللہ الصمد لم یلد ولم یولد ولم یکن له کفوا احد بسم اللہ الرحمن الرحیم قل هو اللہ احد اللہ الصمد لم یلد ولم یولد ولم یکن له کفوا احد بسم اللہ الرحمن الرحیم رب صلی اللہ محمد و آل محمد وعجل فرج آل محمد نعرہ تکبیر ماشاءاللہ مالک دنا بہت بلند ہے بلند آواز نال سارے بولو نعرہ تکبیر اللہ اکبر نعرہ رسالت یا رسول اللہ نعرہ حیدری ہاتھ بلند کر کے ہر بندہ بولے حیدری علی علی مشکل کشا علی حسینیت سب بولو حسینیت پچھلے تو سہی بولو حسینیت زندہ باد یزیدیت مردہ باد اہل بیت دشمنان تے لعنت پاک سیدہ دے دشمنان تے لعنت مولا حسین بادشاہ دے قاتلان تے لعنت جیڑا جان کے لعنت نہ کرے اوندے تے بھی لعنت سلوات کے پڑھو رل کے پڑھو میں سیدی نوکری شروع کر رہا ہوں چی سلوات اللہم صلی اللہ محمد و آل محمد میں سلوات دا قیدنا پڑھی دیا سے پاس دے دن مالک شامل مجمع دیر ابتدائی مجلس ہکا پڑھو رل کے پڑھو باباز بلند اللہم صلی اللہ محمد و آل میں پیادم بے بہا میں کو رزق مل دے علی ولی دے قدم دے تلے حد سلامت راون جڑے مولا دے فضائل ایک بلند تھی سب تو پہلے سید ہو کے حسین دے پاک ممبر تے کھڑا ہو کے تمام مزداران دے حق کی دعا کریں نہیں ذکر دا صدقہ مالک تو کو کسے دا محتاج نہ کرے اور کریم اللہ وطن آلے اور رزق دے وے جڑا محمد والے محمد نانتے لگے ایک گھر وستیاں ہمیشہ وستیاں راون جی تھا پاک کھاندہ پاک ذکر ہوندے ملک سبان دی محنت خرچ خرجات لنگر نیاز مالک اپنی بارگاہ منظور و مقبول فرما دے بھائی کفیت بھائی غزن فر بھائی دیت مالک نکو عرشان دے رنگ لگے جتنے ساڑے بھرا بزرگ نوجوان تشریف فرماؤ مالک اور رزق دیوے جڑا محمد والے محمد نانت لگے گارے وطن بانی ان دی حصیت نال حاضری ہے ہون تو تسن ڈھیر تھا بیٹھے ہو تے پہلے زاکر ڈھیر ہیں مجمع کلو تو اے نہیں جو بھی میں کہا میں بانیاں تھے میں لمبا تھی ونجا تقریباً میں ذاکری دیب تدا کی تھی تھے میں مجلس پڑھا لگا اویلی میں کو یاد ہے جنہاں کہ فید میں کو ویہ روپے دیتی ہیں میں مجلس ہی نہیں پڑھی پڑھانے آنے آسی دیتا تو ویہ روپے دیتی آسی آتے اے اندھا سلہ ہے جو آج اسائی مجلے دے بانی ہیں تھوڑی گالے بابا اور بالخصوص سارا خاندان بھی اللہ لے سارے بانی ہیں اللہ تو سلامت رکھے تے جیڑے سردی ڈھیر میں نہیں بیٹھے ہو تو کوئی میں پیارا تے سونا یہ قصیدہ چا سونا ماں ایسا قصیدہ سونا ماں جیڑے سردی میں نہیں بیٹھے ہو ساری سردی چاہ کے دشمن دے ویڑے سٹے سے ایسا تو سا خوشحال تھی بچوس سارے بولو بولو
ਉਸ ਕਰੀਮ ਅੱਲਾ ਨੇ ਬਾਈ ਜਾਨ ਸਾਡੇ ਤੇ ਬਹੁਤ ਵੱਡੀ ਕਰਮ ਨਵਾਜ਼ੀ ਕੀਤੀ। ਜ਼ਵਾਰ ਸਾਹਿਬ ਸਾਨੂੰ 5, 12, 14 ਜੈਸੇ ਰਹਿਬਰ ਅਤਾ ਕੀਤੇ, 12 ਇਮਾਮ ਅਤਾ ਕੀਤੇ, 12 ਦੇ 12 ਸੈਯਦਿਨ, 12 ਦੇ 12 ਬੇਅਬਿਨ, 12 ਦੇ 12 ਮਾਸੂਮਿਨ, ਔਰ 12 ਦੇ 12 ਹਿੱਕੀ ਚਾਰ ਦੀਵਾਰੀ ਚੋਂ ਮਿਲੇ ਨੇ। ਜਰ ਕਿਲਾ ਲਿਆ ਬਿਸਮਿਲਾ ਕਰਾਂ, ਹੱਥ ਉੱਚੇ ਹੈਦਰੀ। ਬੜੀਆਂ ਪਾਬੰਦੀਆਂ ਲੱਗੀਆਂ ਮਜ਼ਲੂਮੇ ਕਰਬਲਾ ਦੀ ਆਜ਼ਾਦਾਰੀ ਤੇ, ਉਸ ਦੌਰ ਵਿੱਚ ਹੀ ਅਲੀ ਬਿਰਾਜ਼ ਆਜ਼ਾਦਾਰੀ ਹੈ ਵੀਰੋਣ, ਉਸ ਦੌਰ ਵਿੱਚ ਆਜ਼ਾਦਾਰੀ ਹੈ ਜਿਹਨਾਂ ਲੋਕ ਆਪਣਾ ਮਾਂ ਰਿਜ਼ ਕਲਾ ਪੁੱਤਰ ਦੇ ਕੇ ਆਜ਼ਾਦਾਰੀ ਕਰਦੇ ਹਨ। ਹੋਏ ਜ਼ਬਾਨ ਤੇ ਲੱਗਦਾ ਕੋਈ ਨਹੀਂ, ਬੰਦੇ ਗੱਲਾਂ ਕਰ ਛੁੜੇ ਦੇਣ, ਬਈ ਇੱਕ ਦਿਹਾੜੇ ਜ਼ਿਕਰ ਖਤਮ ਥੀ ਵੈਸੀ, ਆਜ਼ਾਦਾਰੀ ਮਹਿਦੂਦ ਥੀ ਵੈਸੀ, ਵਤਨ ਵਾਲਿਓ ਮੈਂ ਸਹੀ ਅਦਾ ਕੀਤਾ ਹੈ। ਜਿਹੜਾ ਜਿਹੜਾ ਬੰਦਾ ਦਾ ਜ਼ਿਕਰ ਨਾ ਹੋ ਸੀ, ਉਹ ਉੱਲੂ ਦਾ ਪੱਠਾ ਆਪ ਨਾ ਹੋ ਸੀ, ਇਹ ਜ਼ਿਕਰ ਹੋ ਸੀ। ਕਿਆ ਬਾਤ ਹੈ, ਆਹ ਦੂਜੇ ਹੈਦਰੀ। ਹਾਂ ਹਾਂ, ਇਹਨੇ ਮਿਟਾਉਣ ਵਾਲੇ ਖੁਦ ਮਿਟ ਗਏ, ਕੱਲ ਵੀ ਹੁਸੈਨ ਜ਼ਿੰਦਾਬਾਦ ਆ, ਮੈਡਮ ਮੁਰਸ਼ਿਦ ਹੁਸੈਨ ਅੱਜ ਵੀ ਜ਼ਿੰਦਾਬਾਦ ਏ। ਇਹਦੀ ਸਰਦੀ ਚ ਤਿੱਖੇ ਤਿੱਖੇ ਰੁਬਾਈ ਪੜ ਚਾਚਾ, ਬਿਸਮਿਲਾ ਕਰਾਂ, ਅੱਲਾ ਤੋਂ ਸਲਾਮਤ ਰੱਖੇ। ਮੈਂ ਕਿ ਬੇਬਹਾ ਮੈਂ ਕੋ ਰਿਜ਼ਕ ਮਿਲਦਾ ਅਲੀ ਵਲੀ ਦੇ ਕਦਮ ਦੇ ਤੱਲੇ, ਹੁਸੈਨ ਮੈਡਾ ਨਸੀਬ ਲਿਖਿਆ ਕੁਰਸੀ ਲਾਹੋ ਕਲਮ ਦੇ ਤੱਲੇ। ਬਿਸਮਿਲਾ ਕਰਾਂ ਸੈਯਦਾ, ਕਿਫਾਇਤ ਅੱਲਾ ਜ਼ਿੰਦਗੀ ਦਰਾਜ਼ ਫਰਮਾਵੇ, ਗਜ਼ਨ ਫਰ ਦੁਆ ਕਰਨੀ ਹੈ। ਮੈਂ ਫਿਰ ਚਾਹਦਾ ਬੇਬਹਾ ਮੈਂ ਕੋ ਰਿਜ਼ਕ ਮਿਲਦਾ ਅਲੀ ਵਲੀ ਦੇ ਕਦਮ ਦੇ ਤੱਲੇ, ਹੁਸੈਨ ਮੈਡਾ ਨਸੀਬ ਲਿਖਿਆ ਕੁਰਸੀ ਲਾਹੋ ਕਲਮ ਦੇ ਤੱਲੇ। ਇਹ ਕਾਰਾਂ ਕੋਠੀਆਂ ਬੰਗਲੇ ਚੰਗੇ ਨਹੀਂ ਲੱਗਦੇ, ਮੈਂ ਕੋ ਸਕੂਨ ਮਿਲਦਾ ਅਲਮ ਦੇ ਤੱਲੇ। ਕਿਆ ਬਾਤ ਹੈ, ਹੱਥ ਉੱਚੇ ਹੈਦਰੀ। ਅੱਲਾ ਤੋਂ ਸਲਾਮਤ ਰੱਖੇ, ਝੋਲੀ ਚਾਹ ਕੇ ਤੁਹਾਡੇ ਹੱਕ ਹੀ ਦੁਆ ਕਰੇ, ਨਹੀਂ ਜ਼ਿਕਰ ਦਾ ਸਦਕਾ ਮਾਲਿਕ ਤੋਂ ਕੋ ਕਿਸੇ ਦਾ ਮੁਹਤਾਜ ਨਾ ਕਰੇ। ਮਾਲਿਕ ਜ਼ਵਾਰ ਸਾਹਿਬ ਉਹ ਰਿਜ਼ਕ ਦੇਵੇ ਜਿਹੜਾ ਮੁਹੰਮਦ ਵਾਲੇ ਮੁਹੰਮਦ ਦੇ ਨਾਂ ਤੇ ਲੱਗੇ। ਮੇਰਾ ਦਿਲ ਏ, ਕਿਉਂਕਿ ਤੁਸਾਂ ਹੁਕਮ ਹੀ ਮਿਲਿਆ, ਰਬੀਉਲ ਅਵਲ ਦਾ ਮਹੀਨਾ ਗੁਜ਼ਾਰੀ ਬੈਠੇ ਹੋ, ਤੁਹਾਡਾ ਸਾਰਾ ਇਤਫਾਕ ਨਹੀਂ ਥੀਆ, ਇਸ ਵਾਸਤੇ ਮੈਂ ਹਿਕ ਮਿਸਰਾ ਨਾਦ ਦਾ ਤੁੱਕ ਸੁਣਾਵਾਂ ਜੀ। ਮਾਲਿਕ ਜ਼ਿੰਦਗੀ ਕਰੇ ਮੇਰੇ ਵੀਰਣ ਦੀ, ਅੱਲਾ ਤੁੱਕ ਸਲਾਮਤ ਰੱਖੇ। ਇਜਾਜ਼ਤ ਤੇ ਪੜ੍ਹਾ ਨਾਦ ਬਾਬਾ, ਅੱਗੇ ਤੁਸੀਂ ਸੁਣੀ ਉਹ ਸੀ, ਲੇਕਿਨ ਮੈਂ ਕੋਸ਼ਿਸ਼ ਕਰੇ ਨਾ ਹਿਕ ਮਿਸਰਾ ਤੁੱਕ ਨਵਾਂ ਚ ਸੁਣੋ। ਐਸਾ ਸਲਵਾਰ ਤੇ ਸੀ ਪੜ੍ਹੋ, ਜਿਹੜੇ ਬਾਹਰ ਖੜੇ ਨੇ ਉਹਨਾਂ ਕੋਈ ਪਤਾ ਲੱਗੇ ਜ਼ਿਕਰ ਜਾ ਰਹੀ ਉੱਚੀ ਸਲਵਾਤ। ਲਾਹੁਮਾ ਤੈਰ ਸ਼ਾਹ ਜੀ ਤਾਵਨ ਕਰੇ ਜ਼ਮੀਨ ਮੈਲੀ ਨਹੀਂ ਹੋਤੀ, ਜ਼ਮਨ ਮੈਲਾ ਨਹੀਂ ਹੋਤਾ। ਆਖੋ ਸੁਭਾਨ ਅੱਲਾ, ਜ਼ਮੀਨ ਮੈਲੀ ਨਹੀਂ ਹੋਤੀ, ਜ਼ਮਨ ਮੈਲਾ ਨਹੀਂ ਹੋਤਾ। ਹੁਣ ਸਰ ਚਵੇ ਹਾਂ, ਜ਼ਮੀਨ ਮੈਲੀ ਨਹੀਂ ਆਦੀ, ਜ਼ਮਨ ਮੈਲਾ ਨਹੀਂ ਆਤਾ, ਅਗਰ ਆਇਆ ਹੋ ਕਰ ਬਲ ਸੇ ਕਫਨ ਮੈਲਾ ਨਹੀਂ ਹੋਏ। ਹੋਏ ਹੱਥ ਸਲਾਮਤ ਰਾਮਨ ਯਾਰ, ਕਿਆ ਬਾਤ ਏ, ਹੱਥ ਸਲਾਮਤ ਰਾਮਨ। ਬਿਸਮਿਲਾ ਕਰਾਂ ਮੇਰਾ ਵੀਰੋ, ਮਿਹਰਬਾਨੀ ਬਾਬਾ, ਬਿਸਮਿਲਾ ਕਰਾਂ ਸਈਆ ਜੀ, ਅੱਲਾ ਸਲਾਮਤ ਰੱਖੇ। ਅੱਛਾ ਸਾਰਿਆਂ ਦੀ ਸਲਾਹ ਗੱਲ ਵਾਲਾ ਕਰਾਂ, ਹੋ ਜ਼ਮੀਨ ਮੈਲੀ ਨਹੀਂ ਆਤੀ, ਜ਼ਮਨ ਮੈਲਾ ਨਹੀਂ ਆਤਾ, ਅਗਰ ਆਇਆ ਹੋ ਕਰ ਬਲ ਸੇ ਕਫਨ ਮੈਲਾ ਨਹੀਂ ਹੋਤਾ। ਬਿਸਮਿਲਾ ਭਾਈ, ਮਿਹਰਬਾਨੀ ਭਾਈ, ਬਿਸਮਿਲਾ ਕਰਾਂ ਲਈ ਬੜਾ ਬੜੀ ਮਿਹਰਬਾਨੀ, ਮੌਲਾ ਦੀ ਕਸਮ ਹੈ ਜੰਨਤ ਜਿਹਾ ਮਾਹੌਲ ਬਣ ਗਏ, ਤੁਸਾਂ ਸੁਣਨ ਦਾ ਹੱਕ ਅਦਾ ਕਰ ਦਿੱਤਾ। ਅੱਲਾ ਤੋਂ ਕੁ ਸਲਾਮਤ ਰੱਖੇ, ਅਗਰ ਆਇਆ ਹੋ ਕਰ ਬਲ ਸੇ ਕਫਨ ਮੈਲਾ ਨਹੀਂ ਹੋਤਾ। ਅੱਛਾ ਮੁਰੀਦ ਖਾਨ, ਤੂੰ ਇੱਕੋ ਦਾਦ ਨੇ ਤਾਂ ਮਹਿਸੂਸ ਨਹੀਂ, ਪੂਰਾ ਜਹਾਨ ਦਾਦ ਨੇ ਨਾ ਪਏ।
ਤੇ ਤੂੰ ਚੁੱਪ ਕੀਤੇ ਬੈਠਾ ਹੋ ਤਾਂ ਦੂਰ ਦੂਰ ਤੱਕ ਬੰਦੇ ਚੁੱਪ ਹੁੰਦੇ ਨੇ। ਅੱਲ ਤੋਂ ਕੋ ਸਲਾਮਤ ਰੱਖੇ ਅਗਾਰੀਆ ਹੋ ਕਰ ਬਲਸੇ ਕਫਨ ਮੈਲਾ ਨਹੀਂ ਹੋਤਾ। ਕਿਫਾ ਬਿਰਾ ਪੂਰੀ ਤਵਜੋ ਖਣੀਏ ਨਿਸ਼ਾ ਮਾਤਮ ਕਹੋ ਜਿਸ ਪਰ ਬਦਨ ਮੈਲਾ ਨਹੀਂ ਹੋਤਾ। ਓਏ ਹੋਏ ਹੱਥ ਉੱਚੇ ਹੈਦਰੀ ਕਿਆ ਬਾਤ ਹੈ ਤੁਹਾਡੇ ਸੁਣਨ ਦੀ ਬਾਈ, ਮਿਹਰਬਾਨੀ ਮੇਰਾ ਵੀਰ ਸਾਰੇ ਬੋਲੋ ਪੂਰਾ ਮਜਮਾ ਬੋਲੇ ਬਾਈ ਐਲੀ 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 ਬਿਸਮਿਲਲਾ ਕਰਨਾ। ਤੁਹਾਡੀਆਂ ਜ਼ਿੰਦਗੀਆਂ ਹੋਵੇ ਦੁਸ਼ਮਣ ਨੇ ਸਾਦਾ ਤੇ ਸਾਰੇ ਲਾਨਤ ਕਰੋ, ਦੁਸ਼ਮਣ ਨੇ ਸਾਦਾ ਦੁਸ਼ਮਣ ਨੇ ਬੀਬੀ ਜ਼ਹਰਾ ਨਾਲ ਹੁਸੈਨੀ ਮੈਂ ਗੱਲ ਕਰਨਾ ਚਾਹੁੰਦਾ ਬਾਬਾ ਸ਼ਾਹ ਜੀ ਬਿਰਾ ਪੂਰੀ ਤਵਜੋ ਕਰੇ। ਦੁਸ਼ਮਣ ਨੇ ਸਾਦਾ ਇਕਬਾਲ ਜੀ ਵੇ ਦੁਸ਼ਮਣ ਨੇ ਸਾਦਾ ਦੁਸ਼ਮਣ ਨੇ ਬੀਬੀ ਜ਼ਹਰਾ ਨਾਲ ਗੱਲ ਕਰਨਾ ਚਾਹੁੰਦਾ। ਸੈਯਦਾਦਾ ਜੀ ਜਿਤਨੇ ਬੈਠੇ ਨੇ ਉੱਠੀ ਕੇ ਤੇ ਮੈਂ ਕੋਈ ਸ਼ਾਮ ਤੱਕ ਦਾਤ ਦੇਵੇਂ ਨਾ ਕਿਬਲਾ ਦਾਤ ਦਾ ਵਜ਼ਨ ਇੱਕ ਪਾਸੇ, ਜਿਹੜੀ ਗੱਲ ਹੁਣ ਕਰਨ ਲੱਗਾ ਉਹਦਾ ਵਜ਼ਨ ਇੱਕ ਪਾਸੇ। ਓ ਕਰਾ ਸਦਾ ਦੁਸ਼ਮਣ ਪਰ ਅਗਰ ਲਾਨਤੀ ਜ਼ਮਾਨੇ ਮੇ ਜੇ ਵਾਦਾ ਹੈ ਕਿ ਮਾਸ਼ਰ ਤੱਕ ਦਹਨ ਮੈਲਾ ਨਹੀਂ ਹੋਤਾ। ਅੱਲ ਤੋਂ ਰੰਗ ਲਾਵੇ ਮੌਲਾ ਦੀ ਕਸਮ ਹੈ ਝੋਲੀ ਚਾਹ ਕੇ ਦੁਆ ਖੜਾ ਕਰਨਾ ਜ਼ਿਕਰ ਦਾ ਸਦਕਾ ਮਾਲ ਤੋਂ ਕੋ ਕਿਸੇ ਦਾ ਮੁਹਤਾਜ ਨਾ ਕਰੇ। ਬਿਸਮਿਲ ਅੱਗੇ ਵੀ ਤੁਹਾਡੀਆਂ ਦੁਆਵਾਂ ਜਿਹੜੇ ਬਜ਼ੁਰਗ ਬੈਠੇ ਹੋ, ਬਸ ਮੈਂ ਇੱਕ ਸ਼ੇਰ ਸਿਰਫ ਬਜ਼ੁਰਗਾਂ ਦੀ ਕਲਮ ਦਾ ਲਿਖੋ ਚ ਸੁਣਾਵਾਂ ਤਬਰੁ ਕਨਮ ਸਾਹਿਬ ਅਤੇ ਆਪਣੇ ਬਿਰਾਵਾਂ ਕੋ ਮਿੰਬਰ ਦੇਵਾਂ ਕਿਉਂਕਿ ਕੱਛੀ ਦੇ ਜ਼ਾਕਿਰ ਹੈ ਅਤੇ ਕੱਛੀ ਦਾ ਐਡਾ ਵੱਡਾ ਜਲਸਾ ਹੈ ਅਤੇ ਇਹ ਇਹ ਗੱਲ ਅਸਾਂ ਨਾ ਸਮਝੇ ਸੋ ਤਾਂ ਕੌਣ ਸਮਝੇ ਸੀ। ਇਹ ਤਾਂ ਬਜ਼ੁਰਗਾਂ ਵਾਲੀ ਜ਼ਾਕਰੀ ਕੋ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਇਸ ਵਾਸਤੇ ਮੇਰਾ ਦਿਲ ਏ ਇੱਕ ਸ਼ੇਰ ਮੈਂ ਬਜ਼ੁਰਗਾਂ ਦੀ ਕਲਮ ਦਾ ਲਿਖਾ ਹੋਇਆ। ਜਿਹੜੇ ਬਜ਼ੁਰਗ ਬੈਠੇ ਤੁਸੀਂ ਦੁਆ ਚ ਕਰੇ ਸੋ ਲੈਣ ਜਾਣੇ ਤੇ ਹੁਸੈਨ ਜਾਣੇ ਸਲਵਾਤ ਉੱਚੀ ਪੜੋ ਬਾਵਾਜ਼ੇ ਬੁਲੰਦ ਅੱਲਾਹੁਮਾ ਮਿਹਰਬਾਨੀ ਬਾਬਾ ਚਾਚਾ ਹਾਲ ਹਵਾਲ ਦਾ ਤਾਂ ਟਾਈਮ ਹੀ ਕੋਈ ਨਹੀਂ ਸਰਦੀ ਏ ਬਿਸਮਿਲਲਾ ਕਰਾਂ ਤਾ ਹੈ ਕੱਥੀ ਤੇ ਰੰਗ ਲਾ ਜਾ ਨਹੀਂ ਮੇਰਾ ਵੀਰ ਹੋਣ ਅਲੀ ਜੋੜ ਜੀਵੀ ਤੇਰੇ ਮੋਮਿਨ ਵਸਦੇ ਰਾਵੇ ਕਿਆ ਬਾਤ ਹੈ ਤੁਹਾਡੇ ਸੁਣਨ ਦੀ ਬਾਈ ਅੱਲਾ ਤੁਹਾਡੀ ਜ਼ਿੰਦਗੀ ਦਰਾਜ ਫਰਮਾਵੇ। ਯਾਰ ਕਦੀਮੀ ਆਜ਼ਾਦਾਰ ਤੁਸੀਂ ਸਾਰੇ ਸਮਝ ਗਏ ਜੋ ਮੈਂ ਕਿਆ ਪੜਨ ਲੱਗਾ। ਸੈਯਦਾ ਦੇ ਨਾ ਕਹਿ ਛੁੜਾ ਵੋ ਮੈਂ ਕਹਿ ਦੀਦੀ ਗਾਮਨਾਤ ਗਰੀਤ ਲਾਵੇ ਓ ਜਡਾ ਪੰਜੀ ਰਜਾ ਬਦੀਦੀ ਗਰਥੀ ਵੇ ਮੈਂ ਡੋ ਕਫਾਨ ਜ਼ਰੂਰ ਜ਼ਰੂਰ ਪਹੁੰਚਾ ਦੋ ਮਾੜੇ ਯਾਰ ਅੱਲਾ ਮਾਨ ਜੀ ਬਾਬਾ ਜੀ ਜੀ ਲੱਖ ਵਾਰੀ ਆਕਾ ਓ ਜਡਾ ਪੰਜੀ ਰਜਾ ਬਦੀਦੀ ਗਰਥੀ ਵੇ ਮੈਂ ਡੋ ਕਫਾਨ ਜ਼ਰੂਰ। ਯਾਰ ਬੜੇ ਦਰਦਾਂ ਵਾਲੇ ਲੋਕ ਹੋ ਬੜਾ ਸਤਵੇਂ ਇਮਾਮ ਦੀ ਗੁਰਬਤ ਤੂੰ ਹੈ ਨਾ ਕਰੇ ਯਾਰ ਇਹ ਤਾਂ ਐਡਾ ਵੱਡਾ ਮਜ਼ਲੂਮ ਹੈ
ਜਾਂ ਇਮਾਮ ਜਾਂ ਵਤਨ ਤੇ 37 ਔਲਾਦਾਂ ਨਾ ਕਹਿ ਪੁੱਤਰ ਦੀ ਕਬਰ ਮਦੀਨੇ ਹੈ ਨਾ ਕਹਿ ਧੀ ਦੀ ਕਬਰ ਮਦੀਨੇ ਕੈਦ ਛੁੜਿਆ ਉਹ ਮੈਂ ਕੈਦੀ ਦੀ ਇੱਕ ਮਿਨਤ ਗਰੀ ਤੇ ਲਵੇ ਉਹ ਜਦਾਂ ਪੰਜੀ ਰਜਾ ਬਦੀ ਦੀ ਗਿਰਤੀ ਵੇ ਮੈਂ ਜੋ ਕਫਾਨ ਜ਼ਰੂਰ ਅੱਲਾ ਮਾਨ ਜੀ ਕਰਮ ਬਾਬਾ ਬਿਸਮਿਲਾ ਕਰਮ ਰਵੀ ਰੋਣ ਉਹਨਾਂ ਕੈਦ ਚੁੜਾ ਉਹ ਮੈਂ ਕੈਦੀ ਦੀ ਇੱਕ ਮਿਨਤ ਗਰੀ ਤੇ ਲਵੇ ਉਹ ਜਦਾਂ ਪੰਜੀ ਰਜਾ ਵਧਦੀ ਗਿਰਤੀ ਵੇ ਮੈਂ ਜੋ ਕਫਾਨ ਜ਼ਰੂਰ ਯਾਰ ਅਮੀਰ ਉਹ ਬੰਦਾ ਜੇ ਹਾਏ ਨਹੀਂ ਕੀਤੀ ਹੁਣ ਤੱਕ ਲੱਖ ਵਾਰੀ ਆ ਕਮੈਂ ਨਵੀ ਮਨ ਬਿਸਮਿਲ ਕਰਮਾ ਵਾ ਅਗਲੀ 70 ਕਿਫਾਇਤ ਤੂੰ ਪੜਨਾ ਬਸ਼ੀਰ ਜਿਵੇਂ ਬਜ਼ੁਰਗ ਜ਼ਾਕਰ ਸਾਡੇ ਪੜ ਗਏ ਸਈਆ ਦਾਦੇ ਮਜ਼ਦੂਰ ਜਨਾਜ਼ਾ ਰੱਖਿਆ ਜੇ ਬਗਦਾਦ ਦੀ ਪੁਲ ਤੇ ਮਾਤਮ ਕਰੋ ਯਾਰ ਮਾਤਮ ਕਰੋ ਤੁਹਾਡੇ ਮਜ਼ਹਬ ਵਿੱਚ ਮਾਤਮ ਉਹ ਮੇਰੇ ਜ਼ਖਮਾਂ ਚੋਂ ਹਾਏ ਪੈਰਾ ਤਵਾਜ਼ੀ ਮੈਂ ਕੋਈ ਆਪ ਤੂੰ ਕਫਾ ਸਯਦਾ ਦੇ ਮੇਰੇ ਬਚੜੇ ਮਾਰ ਗਏ ਮੇਰੀਆਂ ਧੀਆਂ ਜੰਗਲਾਂ ਚ ਰੋਲ ਗਈ ਰੋਮੰਡੇ ਬਾਬਾ ਜੀ ਬਾਬਾ ਜ਼ਿੰਦਗੀ ਦਾ ਕੋਈ ਪਤਾ ਨਹੀਂ ਜੀ ਕਰਾਂ ਬਿਸਮਿਲ ਕਰਾਂ ਬਾਬਾ ਯਾਰ ਬੜੀ ਮਨਜ਼ੂਰ ਮਜਲੇ ਸੇ ਰੋਂਦੀਆਂ ਅੱਖੀ ਨਾਲ ਦੁਆ ਮੰਗੀ ਬੰਦੇ ਕਬੂਲ ਹੁੰਦੀ ਹੈ ਸਯਦਾ ਦੇ ਨਾ ਕੈਦ ਛੁੜਾ ਉਹ ਮੈਂ ਕੈਦੀ ਦੀ ਇੱਕ ਮਿਨਤ ਗਰੀ ਤੇ ਲਾਵੇ ਉਹ ਜਦਾਂ ਪੰਜੀ ਰਜਾ ਵਧੀ ਦੀ ਗਿਰਤੀ ਵੇ ਮੈਂ ਜੋ ਕਫਾਨ ਜ਼ਰੂਰ ਵਾਹ ਵਾਹ ਬਿਸਮਿਲਾ ਕਰ ਸਯਦਾ ਜ਼ਿੰਦਗੀ ਦਾ ਪਤਾ ਕੋਈ ਨਹੀਂ ਅੱਲਾ ਜਾਣੇ ਕਿਹੜੇ ਮੋੜ ਤੇ ਮੁੱਕ ਵਣੇ ਬਿਸਮਿਲ ਕਰਾਂ ਦਾ ਵਾਰ ਲੱਖ ਵਾਰੀ ਆ ਕੇ ਮੈਂ ਰਵੀ ਰੋਣਾ ਕੱਚੀਆਂ ਲਿਆ ਵੱਤ ਹੋਇਆ ਮੈਂ ਤਫਸੀਲਨ ਪੜਾ ਬਾਨੀਏ ਮਜਲੇ ਸਾ ਮੁਕਾਣੀ ਉਹ ਕੁਝ ਆਉਂਦੀ ਯਕੀਨਨ ਤੁਸੀਂ ਦੁਆ ਕਰ ਛੋੜੀਏ ਸਈਆਂ ਦਾ ਦਿਨ ਨਾ ਕਹਿ ਛੁੜਾ ਰਾਸੀ ਦੀ ਤੇ ਕਾਮਨਾਤ ਗਰੀ ਤੇ ਲਾਵੇ ਉਹ ਜਦਾ ਪੰਜੀ ਰਜਾ ਵਧੀ ਦੀ ਗਿਰਤੀ ਵੇ ਮੈਂ ਜੋ ਕਫਾਨ ਜ਼ਰੂਰ ਇਸ ਤੋਂ ਹੋਰ ਵੱਡੀ ਗੁਰਬਤ ਮੈਂ ਨਾ ਪੜ ਸਕਦਾ ਯਾਰ ਬਿਸਮਿਲ ਕਰਾਂ ਨੌ ਕਰਾਂ ਮੈਂ ਨਵੀਂ ਰੋਣ ਲੱਖ ਵਾਰੀ ਆਖਾਂ ਉਹ ਜਦਾਂ ਪੰਜੀ ਰਜਾ ਵਧਦੀ ਗਿਰਤੀ ਵੇ ਮੈਂ ਜੋ ਕਫਾਨ ਜ਼ਰੂਰ ਅੱਲਾ ਇਸ ਖਾਨਦਾਨ ਦੇ ਮਰਹੂਮੀਨ ਦੀ ਮਫਰਤ ਫਰਮਾਵੇ ਜਿਤਨੇ ਬਜ਼ੁਰਗ ਚਲੇ ਗਏ ਮਾਲਿਕ ਦਰਜਾਤ ਬੁਲੰਦ ਫਰਮਾਵੇ ਕੱਚੀ ਵਾਲਿਓ ਜ਼ਿੰਦਗੀ ਦਾ ਕੋਈ ਪਤਾ ਨਹੀਂ ਅੱਲਾ ਜਾਣੇ ਕਿਹੜੇ ਮੋੜ ਤੇ ਮੁੱਕ ਵਣੇ ਮੇਰਾ ਵਤਨ ਘਰੇ ਰੋਣ ਵਾਲੇ ਲੋਕਾਂ ਫਿਤਰਾ ਤੇ ਜ਼ਮਾਨੇ ਦੀ ਜ਼ਮਾਨੇ ਦਾ ਦਸਤੂਰ ਏ ਜਿਹੜਾ ਵੱਡਾ ਕੋਈ ਮੁਜਰਮ ਹੋਵੇ ਮੁਹੱਬਤ ਬਿਰਾ ਜਿਹੜਾ ਉਹ ਪਕੜ ਕੇ ਜੇਲ ਚ ਗਿਨਾ ਵੇ ਨੂੰ ਦੇ ਜ਼ੇਵਰ ਲਹੇ ਵੇ ਨੇ ਵਤਨ ਵਾਲੇ ਏਡਾ ਵੱਡਾ ਮਜ਼ਲੂਮ ਏ ਤੁਹਾਡਾ ਤੇ ਮੇਰਾ ਸੱਤ ਮਹਿਮਾਨ ਜਿਹਦੇ ਮਰਨ ਦੇ ਬਾਅਦ ਨਹੀਂ ਲੱਥੇ ਵਾਹ ਵਾਹ ਕਿਆ ਬਾਤ ਯਾਰ ਤੁਹਾਡੇ ਸੁਣਨ ਦੀ ਬਾਈ ਏਡਾ ਵੱਡਾ ਸੱਤਵਾਂ ਇਮਾਮ ਮਜ਼ਲੂਮ ਏ ਜਿਹਦੇ ਮਰਨ ਦੇ ਬਾਅਦ ਹੀ ਜ਼ੇਵਰ ਨਹੀਂ ਲੱਥੇ ਕੁੱਲ ਕਹਿੰਦੇ ਤੁਹਾਡੇ ਤੇ ਮੇਰੇ ਸੱਤਵੇਂ ਇਮਾਮ ਦੀ 37 ਸਾਲ ਕਿਤਨੀ 37 ਸਾਲ ਜਿਹੜੇ ਪਹਿਲੇ ਜ਼ਵਾਰ ਗਏ ਨੂੰ ਦੇਖਣ ਮੁਸਲਸਲ ਆਖਰੀ ਜਿਹੜੀ ਕੈਦ ਏ ਉਹ 14 ਸਾਲ ਪਹਿਲਾ ਸਾਲ ਤਾਂ ਬਸਰੇ ਚ ਕੈਦ ਰਹੀ ਹੈ ਬਾਕੀ 13 ਸਾਲ ਬਗਦਾਦ ਦੇ ਕੈਦ ਖਾਨੇ ਚ ਕੈਦ ਰਹੀ ਹੈ ਜ਼ਵਾਰ ਜਿਹੜੇ ਪਹਿਲੇ ਜ਼ਵਾਰ ਗਏ ਨੂੰ ਦੇਖੇ ਨੂੰ
قید خانہ کی ہو جیاں خوہ دی ماند پتھراں دی دیوار ای وچ لوہے دا پنجرا لوہے دے پنجرے دے چارے پاسے لوہے دیاں سیخاں لگیاں ہوئیاں جن دے وی 13 سال نہ کڑ سکدا نہ بہہ سکدا بلکہ ان کیوں نہ کھنج رکوع دی حالت وچ انج کھڑو ایڑی سنگین سزا دے بعد لانت کرو بغدادیاں تے ایڑی سنگین سزا دے بعد اے میں آپ نہ پیا دا سلطان الزاکرین بابا سید امیر حسین شاہ بھی حلالے دے جملن او فرمینے انہیں نے ایڑی سنگین سزا دے بعد بغدادیاں ایک عورت کو لالچ دیتا ہے جوان کے سید قیدی تے الزام لا عورت تے یہ زندان دا چکر مارے نظر کچھ نہیں آیا پچھا تے وال گئی دروں کے کوا دیے سارے بغدادی بغیر تو عورتاں نال مذاق کریں دیو اے دے مائی کیاں مذاق اے آدیا تو سمے کوا کہ ون کے دی تے الزام لا ظالموں میں زندان گئیاں کھڑ کے ڈٹے قید خانے چ کوئی قیدی نظر نہیں آیا قید خانے چ اک چادر نظر آئی اے تساں تا منن والے ہو دشمنی رو پیے آدے مائی او چادر نہیں وہ تے قیدی اے دا گوشت مک گئی ہے ہڈیاں بچ گئی ہیں واہ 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 اوہی تے الزام لاون دوبارہ ول وان ہاں جی دوبارہ ول لئی تہاڈا سارا کی دے سن نبی ماں مک منے نے جڑا ہار آون والے وقت کو جان دا ہوے ہر دل تو واقف ہوے جڑا دوجی دفعہ عورت اے کچیا لیاو جڑا دوجی دفعہ آئیے میرا امام عبادت ختم کر چکا عورت تے نگاہ پئیس اکی واز پئین فرمین دن سنیان کے الزام لاوے میں پردیسیاں سیدہ دے میرا وطن نہیں میں بے وطن میں کلا نہیں میریاں دھیاں جنگلا چرو لگئیاں اللہ مان ماتم کرو یار ثواب ہو سی حیران ہو گئی آدھی کہیں دی تو میرے راز تو کی میں واقف اپنا تارو کرا سیدہ دے میں کو سنیان میں تیرا ستواں امام روان والے لوگاں جڑا پتہ لگے جو ستواں امام کھڑوتی نہیں محبت شاہ جی جنگل نال ٹکر ماری سی قدماں تے اتلا کیا دی مولا میں کو میرا مالک پچھلی زندگی دے گناہ معاف نہ کرے میں کو میرا مالک سیدھا جہنم چ بھیجے او تا منظور اے مولا منت لا جڑے چند قدم میں ٹر کے تے پردیسی امام تے الزام لاونیاں معافی دے سیدہ دے لجپال منے نیے تے میں زندگی دے گناہ آپ معاف کر سکدا امیر او بندہ جائے ہن تک ہے نہیں کیتی یار جی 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 نوکر سیدادا پر میری موجودگی چاہے تو بعد قسم چاہ جو کوئی گناہ نہ کرے سے بس آخری بہن زیادہ پڑ گیا اتنی تواری محبت پڑا گئی ہے زندگی چ قسم چاہ جو آج تو بعد کوئی گناہ نہ کرے سے کوئی جرم نہ کرے سے آدھیا مولا تری بے گناہ قیدی قسمیں وعدہ پہ کرے نیا آج تو بعد کوئی گناہ نہ کرے سا کوئی جرم نہ کرے سا سیدہ دے وقت گھبرا نہیں وان تیری جنت زامنا کچھیاں لوں ٹور پئیے چند قدمہ تے گئیے دل سوچا جو ایڈی گناہ گار تے جنت کی ویسا پہلے ڈس گیا نبی ماموں دے جڑا ہر آون آلے وقت کو جان داؤں وے جدائی دل سوچا جو ایڈی گناہ گار تے جنت کی ویسا سیدہ دے سوچ نہیں پچھاں تے والا اے جنت دے ٹکٹ کی دیوان نالے میڈا ایک پیغام کی دیوان آدھی مولا کیڑا پیغام سیدہ دے میڈا دشمن تے کوئی جرم اچ قتل کرے سی جڑا تے میرے تے الزام نہیں لایا تے دا روح ملکل موت جنت دے دروازے تے گھن ویسی سیدہ دے اندر ونجنا نسی جو میری دو ڈاڈیاں کھڑو تھی آسن جدہ میری ڈاڈیاں کڑے کے انہ کو میرے سلام دے آدھیا مولا میں تیریاں ڈاڈیاں کوئی ڈٹھیاں ہوئیاں
ਸੈਯਦਾ ਦਾ ਨਿਸ਼ਾਨੀ ਮੈਨੇ ਨਾ ਵੜੀ ਇਨ ਖੜੋਤੀ ਆਸ ਛੋਟੀ ਦੀਆਂ ਗਿਸਰੀਆਂ ਲਾਲ ਜ਼ੇਲ ਜਦਾਂ ਉਹਨਾਂ ਕੁੜੇ ਕੇ ਆ ਕੇ ਕੈਦੀ ਬਚੜਾ ਸਲਾਮ ਦੇਂਦਾ ਅੱਲਾ ਮਾਨ ਜੀ ਬਾਬਾ ਬਿਸਮਿਲਾ ਕਰਾਂ ਜ਼ਿੰਦਗੀ ਦਾ ਕੋਈ ਪਤਾ ਨਹੀਂ ਅਲਾ ਜਾਣੇ ਕਿਹੜੇ ਮੋੜ ਤੇ ਮੁੱਕ ਵੰਜੇ ਚਲੋ ਵਹਿਣ ਪੜੀ ਵੰਜਾ ਹੋ ਸਕਦਾ ਤੁਹਾਡੀ ਜੇ ਮੇਰੀ ਆਖਰੀ ਮੰਜ਼ਲਿਸ ਹੋਵੇ ਓ ਜਵਾਨਾਂ ਓ ਮਾਤਮਿਆਂ ਐਡੀ ਸੰਗੀਨ ਸਦਾ ਦੇ ਬਾਦ ਭਾਈ ਜਾਨ ਚਵੀ ਦੀਦੀ ਗਿਰ ਕੁ ਜ਼ਹਿਰ ਮਿਲੀ ਸ ਬਜ਼ੁਰਗੀ ਤਈ ਵਹਿਣ ਪੜਦੇ ਆਉਂਦੇ ਐਣ ਓ ਪਰਮੇਂਦੇ ਆਉਂਦੇ ਐਣ ਪੰਜੀ ਰਜਬ ਕੂ ਵਕਤ ਸੁਬਾ ਦੇ ਬਗਦਾਦ ਚ ਹੋ ਕਾ ਧੀਆ ਓ ਕੋਈ ਕੈਦੀ ਮਰ ਗਏ ਜ਼ਿੰਦਾਨ ਦੇ ਵਿੱਚ ਜਿੰਦਾ ਵਾਰਿਸ ਕੋਈ ਨਹੀਂ ਮਾਤਮ ਕਰੋ ਯਾਰ ਸਵਾਬ ਹੋ ਸੀ ਬਿਸਮਿਲਾ ਕਰਾਂ ਮੈਂ ਨਾ ਵੀਰਾਂ ਕੋਈ ਕੈਦੀ ਮਰ ਗਏ ਵਾਹ ਕੱਛੀ ਵਾਹ ਕੋਈ ਕੈਦੀ ਮਰ ਗਏ ਓ ਜ਼ਿੰਦਾਨ ਦੇ ਵਿੱਚ ਜਿੰਦਾ ਵਾਰਿਸ ਕੋਈ ਨਹੀਂ ਵਾਹ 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 ਬਿਸਮਿਲਾ ਕਰਾਂ ਬਾਬਾ ਭਾਈਆਂ ਕੋਲ ਮਾਫ਼ੀ ਮੰਗ ਕੇ ਜਿਹੜੇ ਵਹਿਣ ਵਾਸਤੇ ਮੈਂ ਮਿਹਨਤ ਕੀਤੀ ਹੈ ਵਹਿਣ ਪੜਨਾ ਚਾਹੁੰਦਾ ਰੋਵਣ ਵਾਲੇ ਲੋਕ ਆਓ ਜਦੋਂ ਹੋਕਾ ਮਿਲੇ ਜਨਾਜ਼ਾ ਚਾਵਣ ਵਾਸਤੇ ਚਾਰ ਮਜ਼ਦੂਰਾਂ ਦੀ ਜ਼ਰੂਰਤ ਏ ਯਾਰ ਕੈਨਾਤ ਵਿੱਚ ਦੀਦ ਮਾਰ ਜਨਾਜ਼ੇ ਦਾ ਐਲਾਨ ਤਾਂ ਹੁੰਦਾ ਏ ਇਹ ਬਗਦਾਦ ਵਿੱਚ ਵੱਖਰਾ ਐਲਾਨ ਥੀ ਹੈ ਜੋ ਜਨਾਜ਼ਾ ਚਾਵਣ ਵਾਸਤੇ ਚਾਰ ਮਜ਼ਦੂਰਾਂ ਦੀ ਜ਼ਰੂਰਤ ਕੱਚੀ ਵਾਲਿਓ ਚਾਰ ਮਜ਼ਦੂਰ ਆ ਗਏ ਸੈਯਦਾ ਦਾ ਮੇਰੇ ਇਮਾਮ ਦਾ ਜਨਾਜ਼ਾ ਚਾਇਆ ਨੇ ਊ ਗੱਲੀ ਨਾਲੋਂ ਗੁਜ਼ਰੇ ਜੀ ਤੂੰ ਤਵਾਨਾ ਵੀ ਔਰਤ ਰਹਿੰਦੀ ਆਈ ਕੋਲਾ ਖੜੋਤੀ ਆਉਂਦੀ ਵੇ ਬਚੜੇ ਅੱਗੇ ਵੀ ਗੱਲੀ ਨਾਲੋਂ ਜਨਾਜ਼ੇ ਗੁਜ਼ਰਦੇ ਹਨ ਅਮੀਰਾਂ ਦੇ ਗੁਜ਼ਰਦੇ ਹੈ ਜਿਹਨਾਂ ਨਾਲ ਹਜ਼ਾਰਾਂ ਦੀ ਤਾਦਾਦ 'ਚ ਲੋਕ ਹੁੰਦੇ ਹਨ ਗਰੀਬਾਂ ਦੇ ਗੁਜ਼ਰਦੇ ਹੈ ਜਿਹਨਾਂ ਨਾਲ ਸੈਕੜਾਂ ਦੀ ਤਾਦਾਦ 'ਚ ਲੋਕ ਹੁੰਦੇ ਹਨ ਮੂੰਹ 'ਤੇ ਪਿਟਕਿਆਂ ਦੀਆਂ ਕੀ ਅਜੀਆਂ ਬਿਮਾਰੇ ਸੇ ਜਿਹਦਾ ਜਨਾਜ਼ਾ ਚਾਰ ਮਜ਼ਦੂਰ ਚਾਹੀਦੇ ਨੇ ਦੇ ਕੇ ਆ ਦੇਣ ਜਿਹੜਾ 14 ਸਾਲਾਂ ਦਾ ਕੈਦੀ ਆਈ ਇਹ ਉਹਦਾ ਜਨਾਜ਼ਾ ਹੈ ਤਵ ਮੂੰਹ ਤੇ ਮਾਤਮ ਕਰਕੇ ਆਉਂਦੀ ਆ ਉਜੜ ਗਈ ਹੈ ਤਾਂ ਮੇਰਾ ਸਤਵਾਂ ਇਮਾਮ ਅਜੀਂਦੀਆਂ ਧੀਆਂ ਹੋਏ ਨਾ ਅਜੀਂਦੇ ਪੁੱਤਰ ਹੋਏ ਨਾ ਜੀ ਕਰਾਂ ਜੀ ਬਾਬਾ ਅਜਿੰਦਾ ਕੋਈ ਜਨਾਜ਼ਾ ਚਾਵਣ ਵਾਲਾ ਹੋਇਆ ਜਨਾਜ਼ਾ ਚਾਹੀਆਂ ਦੇਣ ਤਵਾ ਮੂੰਹ ਤੇ ਮਾਤਮਾਂ ਦੀ ਕਰੇਂਦੀ ਆ ਯੂੰ ਬਸ ਕਲਾਮੀ ਵਾਦੇ ਦੇ ਮੁਤਾਬਿਕ ਛੋਟੀ ਜਿਹੜੀ ਬੱਚੀ ਕੋ ਨਾਲ ਲਾ ਕੇ ਆਸੇ ਪਾਸੇ ਨੇ ਕਿਆ ਦੇ ਗੁਲੇਂ ਦਾ ਵਦਾ ਮੈਂ ਕੋ ਲਫਦਾ ਕਿਉਂ ਲਾ ਅਯੂ ਕਿਆ ਡਿੱਟੇ ਚਿੱਟੇ ਸਾਰਾ ਲਈ ਮਜ਼ਦੂਰੇ ਜਿਹੜੀ ਵਾਲ ਖੋਲ ਕੇ ਰੋਂਦੀ ਬੈਠੀ ਏ ਅਯੂ ਬਿੰਦ ਕੋਲ ਆਏ ਹੱਕਲ ਮਾਰ ਕਿਆ ਦੇ ਅੰਮਾ ਰੋਂਦੀ ਕਿਉਂ ਏ ਜਨਾਜ਼ਾ ਕਹਿੰਦਾ ਏ ਤਵਾ ਮੂੰਹ ਤੇ ਮਾਤਮ ਕਰਕੇ ਆਉਂਦੀ ਏ ਕਿਆ ਦੱਸਾਂ ਮਾਤਮ ਕਰੋ ਮਾਤਮ ਹਿਲੋ ਬਗਦਾਦ ਦੀ ਪੁੱਲ ਤੇ ਆ ਕੇ ਦਫਨਾਵੇ ਕੋਈ ਦਫਨਾ ਸਕਦਾ ਓ ਮਜ਼ਲੂਮ ਕਫਾਨ ਖੜ ਭਾਈ ਖੜ ਜੀ ਬਾਬਾ ਹੱਥ ਰਮਨ ਮੈਂ ਤੇਰਾ ਨੌਕਰਾ ਅਯੂਬ ਕਲਾਨੀ ਨੇ ਜ਼ੇਵਰ ਲਾਹਵਣ ਦੀ ਬੜੀ ਕੋਸ਼ਿਸ਼ ਕੀਤੀ ਹੈ ਮਗਰ ਜ਼ੇਵਰ ਨਹੀਂ ਲੱਥੇ ਔਰਤ ਦੇ ਕਸੀ ਡਿਠੀ ਹੈ ਅਯੂਬ ਦੇ ਪਾਸੇ ਨੇ ਕਿਆ ਦੀਏ ਬੇਵਾਰਸ ਹੈ ਅੱਲਾ ਰਾਸੀ ਹੈ ਉਹ ਬੇਵਾਰ ਖਤਮ ਕਰੋ ਉਹ ਬੇਵਤਨ ਕੋ ਕਫਾਨ ਪਵਾ ਛੋੜੋ ਨਹੀਂ ਲਾਹਦੇ ਜ਼ੇਵਰ ਕੈ ਦੀਦੇ ਓਏ ਕੋਈਵੇਂ ਦਫਾਨ ਅਰ ਭਾਈ ਜੀ ਬਾਬਾ ਲੱਖ ਵਾਰੀਆਂ ਥਾਂ ਲੱਖ ਵਾਰੀਆਂ ਕਾ ਹੱਥ ਨਾ ਬਨ ਜਿਤਨੇ ਬੰਦੇ ਵੈਣ ਕਰਕੇ ਰੋਂਦੇ ਪਾਇਓ ਜਿਸ ਵੇਲੇ ਔਰਤ ਨੇ ਬੇਕਸੀ ਦੇ ਵੈਣ ਕੀਤੇ ਆਸਮਾਨ ਤੋਂ ਨੂਰ ਦੀਆਂ ਮਾਰੀਆਂ ਆਉਣਾ ਸ਼ੁਰੂ ਹੋ ਗਈਆਂ ਪਹਿਲੇ ਪਹਿਲੇ ਆਵਾਜ਼ ਆਈਆਂ ਹੱਟ ਵੰਜੋ ਮੈਂ ਮੁਹੰਮਦ ਆ ਗਈ ਵਤ ਆਵਾਜ਼ ਆਈਆਂ ਹੱਟ ਵੰਜੋ ਮੈਂ ਅਲੀ ਆ ਗਈਆਂ ਵਤ ਆਵਾਜ਼ ਆਈਆਂ ਹੱਟ ਵੰਜੋ ਜਿਹੜੇ ਅੱਗੇ ਬਣਾ ਲਿਆ ਅਮੀਰ ਮੈਂ ਕਰਬਲਾ ਦਾ ਗਰੀਬ ਹੁਸੈਨ
ਨਾ ਵਰਤਵਾਦ ਯਾ ਹਟ ਵਨੋ ਜਿਹੜੇ ਅੱਗੇ ਆਉਣ ਵਾਲੇ ਨੋ ਮਰ ਦੇਣ ਮੈਂ ਮਸਤੂਰਾ ਹੁਸੈਨ ਦੀ ਆਵਾਜ਼ ਆਉਂਦੀ ਹੈ ਮਾ ਤੂੰ ਕਿਵੇਂ ਆ ਗਈ ਬੀਬੀ ਮੂੰਹ ਤੇ ਮਾਤਮ ਕਰਕੇ ਆਉਂਦੀ ਹੈ ਅੱਜ ਕੈ ਦੀ ਪੁੱਤਰ ਕੋ ਮਿਲਾਣ ਕਿਤੇ ਮਾਤਮ ਕਰੋ ਮਾਤਮ ਓ ਮੈਂ ਪੁੱਲ ਬਗਦਾਦ ਤੇ ਆ ਗਈਆਂ ਮੈਂ ਕੋ ਪਾਸੇ ਦਾ ਭੁੱਲ ਦਾ ਦਗੀਆ ਓ ਮੈਂ ਪੁੱਤਰ ਕਰੋ ਵੜੇ ਅੱਲਾਹ ਅੱਲਾਹ ਨਜ਼ਰ ਅੱਲਾਹ।